ਸਿਦਕ ਨਾ ਸਾਡਾ ਇੱਕ ਇੱਕ ਸਾਡਾ ਸਬਜੈਕਟ ਹੈ ਇਹ ਸਾਡਾ ਸਬਜੈਕਟ ਹੈ ਜਿਹਨੂੰ ਅਸੀਂ ਹਿਪਨੋਟਾਈਜ਼ ਆਲਰੇਡੀ ਇਹਦੇ ਮਾਈਂਡ ਦੀ ਪ੍ਰੋਗਰਾਮਿੰਗ ਕੀਤੀ ਹੋਈ ਹੈ ਠੀਕ ਹੈ ਤੁਸੀਂ ਕਈ ਵਾਰੀ ਦੇਖਿਆ ਹੋਏਗਾ ਕਿ ਅਸੀਂ ਬਾਬੇ ਦੇ ਕੋਲ ਜਾਂਦੇ ਹਾਂ ਔਰ ਉਹ ਸਾਡੇ ਸਿਰ ਤੇ ਹੱਥ ਰੱਖਦੇ ਨੇ ਔਰ ਲੋਕ ਨਾਲ ਦੇ ਨਾਲ ਹੀ ਗਿਰ ਜਾਂਦੇ ਨੇ ਦੇਖੋ One, two, three, get back. ਜਿਵੇਂ ਹੀ ਕਿ ਮੈਂ ਇਹਦੀ ਹੱਥ ਬਾਂਹ ਚੁੱਕਾਂਗਾ ਨਾ ਤੁਸੀਂ ਇਹਦੀ ਬਾਂਹ ਨੂੰ ਹੱਥ ਕਰ ਟੱਚ ਕਰਕੇ ਦੇਖੋ ਇਟ ਇਜ਼ ਅ ਸਟੀਲ ਰੋਡ ਇਹ ਆਪਣੇ ਆਪ ਨਹੀਂ ਕਰ ਸਕਦੀ ਤੁਹਾਨੂੰ ਨਾਰਮਲ ਬਾਜੂ ਔਰ ਇਸ ਬਾਜੂ 'ਚ ਫਰਕ ਨਜ਼ਰ ਆ ਰਿਹਾ ਇਹ ਕੀ ਹੈ ਇਹ ਸਟੀਲ ਰੋਡ ਹੈ ਹੁਣ ਧਿਆਨ ਨਾਲ ਦੇਖਣਾ ਕੀ ਕਿਸੇ ਹਿਊਮਨ ਵਾਸਤੇ ਇਸ ਸਟੇਜ 'ਚ ਆਉਣਾ ਆਸਾਨ ਹੈ ਔਰ ਮੈਂ ਇਨਵਾਈਟ ਕਰਨਾ ਚਾਹਾਂਗਾ ਤੁਹਾਡੇ ਸਟਾਫ 'ਚੋਂ ਕੋਈ ਫੀਮੇਲ ਆਣ ਗੁਰਲੀਨ ਜੀ ਆਪ ਅੱਗੇ ਦੀ ਆਓ ਤੁਸੀਂ ਔਰ ਇੱਕ ਵਾਰੀ ਇਹਨਾਂ ਦੇ ਉੱਪਰ ਬੈਠੋ ਹਾਂਜੀ ਹਾਂਜੀ 5-10 ਸੈਕਿੰਡ ਵਾਸਤੇ ਤੁਸੀਂ ਬੈਠ ਸਕਦੇ ਹੋ ਤੁਸੀਂ ਆਪਣਾ ਪੂਰਾ ਵਜ਼ਨ ਪਾਇਆ ਹੋਇਆ ਪਾਇਆ ਹੋਇਆ ਗੁੱਡ ਥੈਂਕ ਯੂ ਮੈਮ ਨੋਰਮਲੀ ਕਿਸੇ ਹਿਊਮਨ ਬੀਂਗ ਵਾਸਤੇ ਇਸ ਸਟੇਜ ਵਿੱਚ ਆਉਣਾ ਆਸਾਨ ਹੈ ਔਰ ਇਹ ਐਥਲੈਟਿਕ ਦੀ ਸਟੂਡੈਂਟ ਨਹੀਂ ਹੈ ਸ਼ੀ ਇਜ਼ ਅ ਕਾਮਰਸ ਸਟੂਡੈਂਟ ਪੋਸੀਬਲ ਨਹੀਂ ਹੁਣ ਜਦ ਅਸੀਂ ਇਹਦੀ ਮਾਈਂਡ ਦੀ ਪ੍ਰੋਗਰਾਮਿੰਗ ਤੋੜਾਂਗੇ ਦੇਖੋ ਤੁਸੀਂ ਅਗਰ ਇੱਥੇ ਚੈੱਕ ਆ ਕੇ ਕਰੋ ਇੱਧਰ ਆ ਕੇ ਚੈੱਕ ਕਰੋ ਆ ਦੇਖੋ ਤਾਂ ਪੂਰੀ ਦੀ ਪੂਰੀ ਰੋਡ ਬਣ ਚੁੱਕੀ ਹੈ ਹੁਣ ਇਹ ਕੀ ਇੱਕ ਮਾਈਂਡ ਦੀ ਪ੍ਰੋਗਰਾਮਿੰਗ ਹੈ ਠੀਕ ਹੈ ਔਰ ਜਿੱਦਾਂ ਹੀ ਮੈਂ ਪ੍ਰੋਗਰਾਮਿੰਗ ਤੋੜਾਂਗਾ ਤੁਸੀਂ ਦੇਖਣਾ ਇਹਨਾਂ ਦਾ ਜਿਹੜਾ ਬਾਡੀ ਹੈ ਉਹ ਲਚੀਲੀ ਹੋ ਜਾਏਗੀ ਸਿਦਕ ਅੱਜਕੱਲ੍ਹ ਜਦ ਵੀ ਟੀ ਵੀ ਨਿਊਜ਼ ਚੈਨਲ ਸਟਾਰਟ ਹੁੰਦੇ ਦੇਖਦੇ ਅਤੇ ਉਸ ਵਿੱਚ ਸਾਨੂੰ ਨਜ਼ਰ ਆਉਂਦੇ ਹੈ ਕਈ ਬਾਬੇ ਬੈਠੇ ਹੁੰਦੇ ਨੇ ਅਤੇ ਉਹਨਾਂ ਦੇ ਭਗਤ ਉੱਥੇ ਪਹੁੰਚਦੇ ਨੇ ਅਤੇ ਭਗਤਾਂ ਨੂੰ ਜਿਹੜਾ ਦੱਸਿਆ ਜਾਂਦਾ ਹੈ ਕਿ ਤੁਹਾਨੂੰ ਇਹ ਬਿਮਾਰੀ ਹੈ ਇਹ ਕਰੋਗੇ ਤਾਂ ਇੱਦਾਂ ਠੀਕ ਹੋਏਗੀ ਅਤੇ ਕੁਛ ਟ੍ਰਿਕਸ ਵੀ ਸਾਨੂੰ ਨਜ਼ਰ ਆਉਂਦੀ ਹੈ ਲੇਕਿਨ ਐਕਚੁਅਲ ਦੇ ਵਿੱਚ ਕੀ ਹੈ ਉਹ ਇਹ ਅਸੀਂ ਨਹੀਂ ਸਮਝ ਪਾਉਂਦੇ ਪ੍ਰੋਸੈਸ ਨਹੀਂ ਕਰ ਪਾਉਂਦੇ ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਅਸੀਂ ਜਿਹੜੀ ਚੀਜ਼ ਦੇਖ ਰਹੇ ਹਾਂ ਉਹ ਰੀਅਲ ਹੈ ਲੇਕਿਨ ਰਿਐਲਿਟੀ ਦੇ ਵਿੱਚ ਕੀ ਉਹ ਸਿਰਫ ਮੈਜਿਕ ਹੈ ਜਾਂ ਇਹ ਸੱਚ ਵਿੱਚ ਅਜਿਹਾ ਹੁੰਦਾ ਹੈ ਇਹ ਸਾਰੀ ਗੱਲਾਂ ਅੱਜ ਅਸੀਂ ਕਰਾਂਗੇ ਸਾਡੇ ਨਾਲ ਇੱਥੇ ਮੋਟੀਵੇਸ਼ਨਲ ਸਪੀਕਰ ਅਤੇ ਹਿਪਨੋਟਿਸਟ ਨੇ ਹਰਮਨ ਸਿੰਘ ਜੀ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੁਡੇ ਦੇ ਵਿੱਚ ਥੈਂਕ ਯੂ ਮੈਮ ਥੈਂਕ ਯੂ ਸੋ ਮੱਚ ਜਿਸ ਤਰੀਕੇ ਨਾਲ ਮੈਂ ਜ਼ਿਕਰ ਕੀਤਾ ਕਿ ਅਸੀਂ ਜਾਣਦੇ ਹਾਂ ਕਿਸੇ ਆਪਣੇ ਜਿਸ ਨੂੰ ਵੀ ਅਸੀਂ ਮੰਨਦੇ ਹਾਂ ਠੀਕ ਹੈ ਅਤੇ ਉਹ ਦੱਸ ਦਿੰਦੇ ਹੈ ਕਿ ਤੁਹਾਡੇ ਇਹ ਗ੍ਰਹਿ ਖਰਾਬ ਹੈ ਤੁਹਾਡੇ ਇਹ ਸਾਰੀ ਚੀਜ਼ਾਂ ਖਰਾਬ ਹੈ ਇੱਕ ਹੋ ਗਿਆ ਇਹ ਵਾਲਾ ਠੀਕ ਹੈ ਇੱਕ ਆਉਂਦਾ ਹੈ ਕਿ ਇਹ ਤੁਹਾਨੂੰ ਇਹ ਬਿਮਾਰੀ ਹੈ ਵਿਲ ਹੀਲ ਯੂ ਜੀ ਕਿੱਦਾਂ ਪੋਸੀਬਲ ਹੈ ਮੈਮ ਦੇਖੀਏ ਅੱਜ ਮੈਂ ਬੇਸਿਕਲੀ ਇੱਥੇ ਜੋ ਮੇਰਾ ਆਉਣ ਦਾ ਏਜੰਡਾ ਇਹ ਹੈ ਮੈਂ ਇੱਕ ਹਿਪਨੋਥੈਰੇਪਿਸਟ ਹਾਂ ਔਰ ਇੱਕ ਮਾਈਂਡ ਟ੍ਰੇਨਰ ਹਾਂ ਔਰ ਮਾਈਂਡ ਕਿੱਦਾਂ ਕੰਮ ਕਰਦਾ ਮੈਂ ਉਹਦੀ ਪ੍ਰੋਗਰਾਮਿੰਗ ਕਰਦਾ ਔਰ ਮੈਂ ਰੀਸੈਂਟਲੀ ਕੁਛ ਮੀਡੀਆ ਦੇ ਵਿੱਚ ਔਰ ਸੋਸ਼ਲ ਮੀਡੀਆ ਦੇ ਵਿੱਚ ਵੀਡੀਓਜ਼ ਦੇਖੀਆਂ ਕਿ ਕੁਛ ਲੋਕ ਨਾ ਪਾਖੰਡ ਕਰ ਰਹੇ ਹੈ ਜਾਂ ਮਤਲਬ ਕਿ ਆਪਣੇ ਫੈਨ ਫੋਲੋਵਰਸ ਨੂੰ ਗਲਤ ਤਰੀਕੇ ਨਾਲ ਭ੍ਰਮਿਤ ਕਰਕੇ ਉਹਨਾਂ ਦਾ ਸ਼ੋਸ਼ਣ ਕਰ ਰਹੇ ਹੈ ਜਿਵੇਂ ਤੁਸੀਂ ਦੇਖਿਆ ਹੋਇਆ ਕੁਛ ਲੋਕ ਇੱਕ ਮਫਰਲ ਨੂੰ ਹੱਥ ਲਗਾਉਣ ਨਾਲ ਕੁਛ ਲੋਕ ਨੱਚਣਾ ਸਟਾਰਟ ਕਰ ਦਿੰਦੇ ਹੈ ਜਾਂ ਕੁਛ ਲੋਕ ਹਲਕਾ ਜਿਹਾ ਉਹਨਾਂ ਦੇ ਸਿਰ 'ਤੇ ਹੱਥ ਰੱਖਿਆ ਜਾਂਦਾ ਹੈ ਔਰ ਉਹ ਡੀਪ ਸਲੀਪ 'ਚ ਚਲੇ ਜਾਂਦੇ ਹੈ ਦੇਖਣ ਵਾਲੇ ਨੂੰ ਔਰ ਉਸ ਸੈਸ਼ਨ ਨੂੰ ਅਟੈਂਡ ਕਰਨ ਵਾਲੇ ਨੂੰ ਲੱਗਦਾ ਹੈ ਕਿ ਬਾਬਾ ਜੀ ਕੋਲ ਕੋਈ ਦੈਵੀਏ ਸ਼ਕਤੀ ਹੈ ਕੋਈ ਇਹਨਾਂ ਕੋਲ ਕੋਈ ਐਸਾ ਗਿਆਨ ਹੈ ਜਿਹਦੇ ਨਾਲ ਸਾਡੀ ਜ਼ਿੰਦਗੀ ਚੇਂਜ ਕਰ ਸਕਦੇ ਹੈ ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਮਾਈਂਡ ਪ੍ਰੋਗਰਾਮਿੰਗ 'ਤੇ ਕੰਮ ਕਰਦਾ ਮੈਂ ਹਿਪਨੋਥੈਰੇਪੀ ਕਰਦਾ ਔਰ ਇਹ ਜਿਹੜੀ ਸਟੇਜ ਹੈ ਉਹ ਐਕਚੁਅਲ 'ਚ ਇੱਕ ਹਿਪਨੋਟਿਜ਼ਮ ਦਾ ਇੱਕ ਐਕਟ ਹੈ ਔਰ ਹਿਪਨੋਟਿਜ਼ਮ ਨਾ ਤਾਂ ਇੱਕ ਜਾਦੂ ਹੈ ਨਾ ਕੋਈ ਆਰਟ ਹੈ ਹਿਪਨੋਟਿਜ਼ਮ ਐਕਚੁਅਲ 'ਚ ਇੱਕ ਸਾਇੰਸ ਹੈ ਜਿਹਦੇ 'ਚ 3-4 ਲੋਕਾਂ ਨੂੰ ਹਿਪਨੋਟਾਈਜ਼ ਕੀਤਾ ਜਾਂਦਾ ਉਹਨਾਂ ਦੀ ਮਾਈਂਡ ਦੀ ਪ੍ਰੋਗਰਾਮਿੰਗ ਕੀਤੀ ਜਾਂਦੀ ਹੈ ਔਰ ਉਹ ਪ੍ਰੋਗਰਾਮਿੰਗ ਬਾਹਰ ਚੱਲ ਰਹੇ 150-200 ਜਾਂ 10,000 ਲੋਕਾਂ ਨੂੰ ਦਿਖਾਈ ਜਾਂਦੀ ਹੈ ਔਰ ਉਹਦੇ ਵਿੱਚੋਂ 60-70% ਲੋਕ ਉਹ ਪਹਿਲੇ ਹੀ ਉਸ ਬਾਬੇ ਦੇ ਡਿਵੋਟੀਜ਼ ਹੁੰਦੇ ਨੇ ਔਰ ਜਿੱਦਾਂ ਹੀ ਉਹ ਦੇਖਦੇ ਨੇ ਕਿ ਬਾਬਾ ਜੀ ਨੇ ਹੱਥ ਲਾਇਆ ਔਰ ਕੋਈ ਗਿਰ ਗਿਆ ਜਾਂ ਕੋਈ ਹਲਕਾ ਜਿਹਾ ਮਫਰਲ ਨੂੰ ਹੱਥ ਲਾਇਆ ਔਰ ਡਾਂਸ ਕਰਨਾ ਸ਼ੁਰੂ ਹੋ ਗਿਆ ਔਰ ਕਿਸੇ 'ਚੋਂ ਉਹ ਆਤਮਾ ਨਿਕਲ ਗਈ ਤਾਂ ਉਹ ਐਕਚੁਅਲ 'ਚ ਮੇਰੇ ਅਕੋਰਡਿੰਗ ਕੋਈ ਹੋਰ ਕਿਸੇ ਹੋਰ ਦਾ ਇੱਕ ਡਿਫਰੈਂਟ ਪੁਆਇੰਟ ਆਫ ਵੀ ਹੋ ਸਕਦਾ ਹੈ ਮੇਰੇ ਅਕੋਰਡਿੰਗ ਉਹ ਹਿਪਨੋਟਿਜ਼ਮ ਹੈ ਉਹ ਕੁਛ ਲੋਕਾਂ ਨੂੰ ਹਿਪਨੋਟਾਈਜ਼ ਕਰਦੇ ਹੈ ਔਰ ਉਹ ਲੋਕ ਉਹਨਾਂ ਦੇ ਅਕੋਰਡਿੰਗ ਹੀ ਪਰਫੋਰਮ ਕਰਦੇ ਹੈ ਔਰ ਅੱਜ ਅਸੀਂ ਆਪਣੇ ਨਾਲ
यह चीज़ प्रूव करते अपना एक सब्जेक्ट भी लेके आया और असी थोड़ी टीम विचों भी किसी को हिप्नोटाइज करके दिखावांगे जिसे सानू एक्चुअली पता लग जाएगा कि आ चीज़ काम कितना करती है। ठीक है जी मैम। अच्छा एक वर्ड मैं जब तो असी कर रहे हैं तो पहला लेकिन एक हिप्नोथेरेपिस्ट वर्ड बहुत घट लोगों को पता जी जी ते की है हिप्नोथेरेपिस्ट ते किस तरीके दे नाल इत्थी ट्रेनिंग हुंदी की कुछ होंदा है? देखो बेसिकली तुसी सानू साइकोलॉजी वाली फील्ड च कंसीडर कर सकते हो। ਸਾਡੇ ਮਾਈਂਡ ਦੀ ਤਿੰਨ ਸਟੇਜਿਸ ਹੁੰਦੀਆਂ ਨੇ, ਕੌਂਸ਼ੀਅਸ ਮਾਈਂਡ, ਸਬਕੌਂਸ਼ੀਅਸ ਮਾਈਂਡ ਔਰ ਅਨਕੌਂਸ਼ੀਅਸ ਮਾਈਂਡ। ਜਦ ਅਸੀਂ ਸੁੱਤੇ ਹੁੰਦੇ ਹਾਂ, ਅਸੀਂ ਡੀਪ ਸਲੀਪ 'ਚ ਹੁੰਦੇ ਹਾਂ, ਉਹ ਅਨਕੌਂਸ਼ੀਅਸ ਮਾਈਂਡ ਹੁੰਦਾ ਜਿੱਥੇ ਸਾਨੂੰ ਪਤਾ ਨਹੀਂ। ਸਾਡਾ ਸਬਕੌਂਸ਼ੀਅਸ ਮਾਈਂਡ, ਅਸੀਂ ਜ਼ਿੰਦਗੀ 'ਚ ਜਦ ਸਵੇਰੇ ਉੱਠਦੇ ਹਾਂ, ਸਵੇਰੇ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਅਸੀਂ ਜਿਹੜੇ ਵੀ ਕੰਮ ਕਰਦੇ ਹਾਂ ਉਹ ਸਬਕੌਂਸ਼ੀਅਸ ਮਾਈਂਡ ਦੇ ਥਰੂ ਕਰਦੇ ਹਾਂ। ਜਦ ਅਸੀਂ ਕਾਰ ਚਲਾਉਂਦੇ ਹਾਂ, ਅਸੀਂ ਸਬਕੌਂਸ਼ੀਅਸਲੀ ਕਾਰ ਡਰਾਈਵ ਕਰਦੇ ਹਾਂ, ਨਾ ਤਾਂ ਆਈਜ਼ ਨੂੰ ਕਮਾਂਡ ਦੇਣੀ ਪੈਂਦੀ ਹੈ, ਨਾ ਲੈਗਸ ਨੂੰ, ਨਾ ਤੁਹਾਡੇ ਹੱਥਾਂ ਨੂੰ। ਠੀਕ ਹੈ, ਇਹ ਸਾਰੀ ਕਮਾਂਡ ਤੁਹਾਡੇ ਮਾਈਂਡ 'ਚ ਫੀਡ ਹੈ। ਤੁਸੀਂ ਲੈਪਟਾਪ 'ਤੇ ਕੰਮ ਕਰਦੇ ਹੋ, ਆਪਣੀ ਫਿੰਗਰਸ ਨੂੰ ਦੱਸਣਾ ਨਹੀਂ ਪੈਂਦਾ, ਉਹ ਆਟੋਮੈਟਿਕਲੀ ਕੰਮ ਕਰਦੀਆਂ। ਜਾਂ ਸਿਮਿਲਰਲੀ ਤੁਸੀਂ ਮੋਬਾਈਲ ਫੋਨ ਯੂਜ਼ ਕਰਦੇ ਹੋ, ਉਹ ਆਟੋਮੈਟਿਕਲੀ ਤੁਸੀਂ ਦੇਖਦੇ ਹੋ। ਜਾਂ ਤੁਸੀਂ ਇੱਕ ਨਿਊਜ਼ ਐਂਕਰ ਹੋ ਅਤੇ ਤੁਸੀਂ ਹੁਣ ਜੋ ਬੋਲ ਰਹੇ ਹੋ ਇਹ ਤੁਹਾਡੇ ਵਾਸਤੇ ਤੁਹਾਡੇ ਸਬਕੌਂਸ਼ੀਅਸ 'ਚ ਹੈ। ਤੁਸੀਂ ਰਾਤ ਨੂੰ ਸੁੱਤੇ ਹੋਏ ਵੀ ਅੱਖਾਂ ਬੰਦ ਕਰਕੇ ਵੀ ਹਵਾ 'ਚ ਵੀ ਤੁਸੀਂ ਆਪਣਾ ਸ਼ੋਅ ਕਰ ਸਕਦੇ ਹੋ, ਕਿਉਂਕਿ ਇਹ ਸ਼ੋਅ ਕਰਨਾ ਤੁਹਾਡੇ ਸਬਕੌਂਸ਼ੀਅਸ ਮਾਈਂਡ 'ਚ ਹੈ। ਸਿਮਿਲਰਲੀ ਇੱਦਾਂ ਹੀ ਸਾਡੇ ਜਿੰਨੇ ਵੀ ਡਰ ਨੇ ਉਹ ਸਬਕੌਂਸ਼ੀਅਸ ਮਾਈਂਡ 'ਚ ਨੇ, ਜਿੰਨੇ ਵੀ ਸਾਡੇ ਬਿਲੀਫਸ ਨੇ ਉਹ ਸਬਕੌਂਸ਼ੀਅਸ ਮਾਈਂਡ 'ਚ ਨੇ। ਠੀਕ ਹੈ, ਜਿੰਨੇ ਵੀ ਤੁਹਾਡੀ ਪਾਸਟ ਦੀ ਮੈਮਰੀਜ਼ ਨੇ ਉਹ ਸਬਕੌਂਸ਼ੀਅਸ ਮਾਈਂਡ 'ਚ ਨੇ। ਅਤੇ ਅਸੀਂ ਕੀ ਕਰਦੇ ਹਾਂ, ਅਸੀਂ ਕੌਂਸ਼ੀਅਸ ਮਾਈਂਡ ਨੂੰ ਬਾਈਪਾਸ ਕਰਕੇ ਸਭ ਆਪਣਾ ਹਿਪਨੋਥੈਰੇਪੀ ਦੇ ਥਰੂ ਬੰਦੇ ਦਾ ਸਬਕੌਂਸ਼ੀਅਸ ਮਾਈਂਡ ਓਪਨ ਕਰਦੇ ਹਾਂ ਔਰ ਉਹਦੇ ਮਾਈਂਡ ਦੀ ਪ੍ਰੋਗਰਾਮਿੰਗ ਕਰਦੇ ਹਾਂ। ਅਸੀਂ ਲਾਈਵ ਤੁਹਾਨੂੰ ਹੁਣੇ ਕਰਕੇ ਦਿਖਾਉਂਦੇ ਹਾਂ। ਠੀਕ ਹੈ ਬਿਲਕੁਲ, ਜੀ ਸਟਾਰਟ ਕਰਦੇ ਹਾਂ ਫਿਰ। ਆ ਜੀ ਸਿੱਧਕ ਜੀ ਤੁਸੀਂ ਆਓ। ਸਿੱਧਕ ਨਾ ਸਾਡਾ ਇੱਕ ਸਾਡਾ ਸਬਜੈਕਟ ਹੈ, ਇਹ ਸਾਡਾ ਸਬਜੈਕਟ ਹੈ ਜਿਹਨੂੰ ਅਸੀਂ ਹਿਪਨੋਟਾਈਜ਼ ਆਲਰੇਡੀ ਇਹਦੇ ਮਾਈਂਡ ਦੀ ਪ੍ਰੋਗਰਾਮਿੰਗ ਕੀਤੀ ਹੋਈ ਹੈ। ਠੀਕ ਹੈ, ਤੁਸੀਂ ਕਈ ਵਾਰੀ ਦੇਖਿਆ ਹੋਏਗਾ ਕਿ ਅਸੀਂ ਬਾਬੇ ਦੇ ਕੋਲ ਜਾਂਦੇ ਹਾਂ ਔਰ ਉਹ ਸਾਡੇ ਸਿਰ 'ਤੇ ਹੱਥ ਰੱਖਦੇ ਨੇ ਔਰ ਲੋਕ ਨਾਲ ਦੇ ਨਾਲ ਹੀ ਗਿਰ ਜਾਂਦੇ ਨੇ। ਦੇਖੋ ਇਹ ਦੇਖੋ, ਵਨ ਟੂ ਥਰੀ ਗੈਟ ਬੈਕ। ਹੁਣ ਕੋਈ ਦੇਖਣ ਵਾਲਾ ਪਹਿਲੀ ਵਾਰ ਦੇਖੇਗਾ ਤਾਂ ਇਹ ਸੋਚੇਗਾ ਕਿ ਮੈਂ ਕੋਈ ਜਾਦੂ ਕੀਤਾ ਹੈ, ਮੈਂ ਇੱਕ ਟੋਨਾ ਕੀਤਾ ਹੈ। ਨਹੀਂ ਜੀ, ਮੈਂ ਇਹਦੇ ਮਾਈਂਡ ਦੀ ਪ੍ਰੋਗਰਾਮਿੰਗ ਕੀਤੀ ਹੈ। ਇਹਨੂੰ ਬੋਲਦੇ ਹੈ ਟ੍ਰਿਗਰਿੰਗ, ਟ੍ਰਿਗਰ ਕਰਨਾ। ਟ੍ਰਿਗਰ ਇਨ ਸੈਂਸ, ਜਿਵੇਂ ਹੀ ਕਿ ਮੈਂ ਇਹਦੀ ਹੱਥ ਬਾਂਹ ਚੁੱਕਾਂਗਾ ਨਾ, ਤੁਸੀਂ ਇਹਦੀ ਬਾਂਹ ਨੂੰ ਹੱਥ ਕਰ ਟੱਚ ਕਰਕੇ ਦੇਖੋ, ਇਟ ਇਜ਼ ਅ ਸਟੀਲ ਰੋਡ। ਇਹ ਆਪਣੇ ਆਪ ਨਹੀਂ ਕਰ ਸਕਦੀ, ਤੁਹਾਨੂੰ ਨੋਰਮਲ ਬਾਜੂ ਔਰ ਇਸ ਬਾਜੂ 'ਚ ਫਰਕ ਨਜ਼ਰ ਆ ਰਿਹਾ? ਇਹ ਕੀ ਹੈ? ਇਹ ਸਟੀਲ ਰੋਡ ਹੈ। ਹੁਣ ਇਹਨਾਂ ਦੀ ਅਸੀਂ ਮਾਈਂਡ ਦੀ ਪ੍ਰੋਗਰਾਮਿੰਗ ਕੀਤੀ ਹੋਈ ਹੈ। ਮੈਂ ਜੋ ਇਹਨਾਂ ਨੂੰ ਕਹਿੰਦਾ ਵਾਂ, ਇਹਨਾਂ ਦਾ ਮਾਈਂਡ ਮੇਰੀ ਕਮਾਂਡ ਨੂੰ ਫੋਲੋ ਕਰਦਾ ਹੈ। ਸਿਮਿਲਰਲੀ ਇੱਦਾਂ ਹੀ ਜਿਹੜੇ ਵੀ ਬਾਬੇ ਨੇ, ਜਿਹੜੇ ਵੀ ਪਖੰਡੀ ਨੇ, ਪਖੰਡੀ ਲੋਕ, ਮੈਂ ਅੱਛੇ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਕੁਛ ਪਖੰਡੀ ਲੋਕਾਂ ਦੀ ਗੱਲ ਕਰ ਰਿਹਾ, ਜੋ ਇਨਡਾਇਰੈਕਟਲੀ ਤੁਹਾਨੂੰ ਹਿਪਨੋਟਾਈਜ਼ ਕਰ ਦਿੰਦੇ ਆ, ਹਿਪਨੋਟਾਈਜ਼ ਕਰ ਦਿੰਦੇ ਆ, ਔਰ ਜੋ ਉਹ ਕਹਿੰਦੇ ਆ ਅਸੀਂ ਉਸ ਹਰ ਗੱਲ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਹੀ ਵਜ੍ਹਾ ਹੈ ਕਿ ਜਦ ਇੱਕ ਬੰਦਾ ਉਸ ਮਫਲਰ ਨੂੰ ਹੱਥ ਲਾਉਂਦਾ ਉਹ ਡਾਂਸ ਕਰਨਾ ਸ਼ੁਰੂ ਕਰਦਾ ਹੈ, ਦੂਸਰਾ ਵੀ ਆਉਂਦਾ ਉਹ ਵੀ ਡਾਂਸ ਕਰਨਾ ਸ਼ੁਰੂ ਹੋ ਜਾਂਦਾ ਹੈ। ਸਾਨੂੰ ਕਈ ਵਾਰੀ ਲੱਗ ਰਿਹਾ ਹੁੰਦਾ ਕਿ ਜੋ ਉੱਥੇ ਜਿਹੜੀ ਆਡੀਅੰਸ ਹੈ ਉਹ ਐਕਟਿੰਗ ਕਰ ਰਹੀ ਹੈ, ਉਹ ਐਕਚੁਅਲ 'ਚ ਐਕਟਿੰਗ ਨਹੀਂ ਕਰ ਰਹੀ ਹੁੰਦੀ, ਉਹ ਐਕਟਿੰਗ ਨਹੀਂ ਕਰ ਰਹੀ ਹੁੰਦੀ, ਉਹ ਸਬਕੌਂਸ਼ੀਅਸਲੀ ਰਿਐਲਿਟੀ 'ਚ ਉਹ ਪਰਫੋਰਮ ਕਰ ਰਹੀ ਹੁੰਦੀ ਹੈ। ਬਟ ਉਸ 'ਚ ਇਹ ਹੁੰਦਾ ਕਿ ਕਾਫੀ ਲੋਕ ਹੁੰਦੇ, ਉਹਨਾਂ ਵਿੱਚੋਂ ਕੁਛ ਨੂੰ ਪਿਕਅਪ ਕਰਨਾ ਸਾਰਿਆਂ ਲਈ ਨਹੀਂ। ਉਹਦੇ 'ਚ ਮੈਂ ਤੁਹਾਨੂੰ ਉਹਦਾ ਆਨਸਰ ਦੇਣਾ। ਕੁਛ ਵੀਡੀਓਜ਼ ਵੀ ਪਿੱਛੇ ਵਾਇਰਲ ਹੋਈਆਂ ਕਿ ਉਹ ਲੋਕ ਕੀ ਕਰਦੇ ਆ, ਸਟਾਰਟਿੰਗ 'ਚ 5-7 ਲੋਕਾਂ ਨੂੰ ਇੱਕ ਰੂਮ ਦੇ ਅੰਦਰ ਟ੍ਰੇਨ ਕਰਦੇ ਆ, ਉਹਨਾਂ ਦੇ ਮਾਈਂਡ ਦੀ ਪ੍ਰੋਗਰਾਮਿੰਗ ਕਰਦੇ ਆ। ਠੀਕ ਹੈ, ਹੁਣ ਇਹਨਾਂ ਦੀ ਦੇਖੋ ਆਈਜ਼ ਖੁੱਲੀਆਂ ਹੋਈਆਂ ਨੇ, ਬਟ ਸਟਿਲ ਇਹ ਰੋਡ ਹੈ। ਜਦ ਤੱਕ ਮੈਂ ਇਹਨਾਂ ਨੂੰ ਕਹਾਂਗਾ ਨਹੀਂ ਨਾ ਕਿ ਨੀਚੇ ਜਾਏ, ਤਦ ਤੱਕ ਇਹ ਜਾਏਗੀ ਨਹੀਂ। ਪੇਨ ਨਹੀਂ ਹੋ ਰਿਹਾ? ਨਹੀਂ। 1-2-3 ਰਿਲੈਕਸ। ਸਾਨੂੰ ਸਮਝਣਾ ਪਏਗਾ ਉਹ ਕੀ ਕਰਦੇ ਹੈ। ਉਹ ਲੋਕ 4-5 ਲੋਕਾਂ ਦੀ ਪ੍ਰੋਗਰਾਮਿੰਗ ਕਰ ਦਿੰਦੇ ਆ ਔਰ ਬਾਕੀ ਲੋਕ ਸਿਰਫ ਦੇਖਣ ਦੇ ਨਾਲ ਹੀ ਹਿਪਨੋਟਾਈਜ਼ ਹੋ ਜਾਂਦੇ ਆ। ਹਿਪਨੋਟਿਜ਼ਮ ਦਾ ਇੱਕ ਬਹੁਤ ਹੀ ਵੱਡਾ ਬੈਨੀਫਿਟ ਕਹਿ ਲਓ ਜਾਂ ਇਹਦਾ ਸਾਈਡ ਇਫੈਕਟ ਕਹਿ ਲਓ ਕਿ ਸਾਹਮਣੇ ਵਾਲੇ ਨੂੰ ਅਗਰ ਇੱਕ ਬੰਦਾ ਅਗਰ ਹਿਪਨੋਟਾਈਜ਼ ਹੋਇਆ ਤਾਂ ਉਹਨੂੰ ਦੇਖ ਕੇ ਬਾਕੀ ਤਾਂ 70% ਲੋਕ ਆਟੋਮੈਟਿਕਲੀ ਹਿਪਨੋਟਾਈਜ਼ ਹੋ ਜਾਂਦੇ ਆ। ਹੁਣ ਅਸੀਂ ਇਹਨਾਂ ਦੇ ਮਾਈਂਡ ਨੂੰ ਪ੍ਰੋਗਰਾਮ ਕੀਤਾ, ਮੈਂ ਤੁਹਾਨੂੰ ਇੱਕ ਲਾਈਵ ਕਰਕੇ ਦਿਖਾਉਣਾ। ਠੀਕ ਹੈ, ਸਿੱਧਾ ਕਿੱਧਰ ਆਓ, ਇੱਕ ਚੇਅਰ ਮਿਲ ਸਕਦੀ ਹੈ ਸਾਨੂੰ ਇੱਕ ਹੋਰ? ਹਾਂਜੀ ਹਾਂ, ਇੱਕ ਚੇਅਰ। ਹੈਲੋ ਜੀ, ਜੀ ਆ ਚੇਅਰ ਮੈਨੂੰ ਇੱਧਰ ਦੇ ਦਿਓ। ਅਸੀਂ ਤੁਹਾਨੂੰ ਇੱਕ ਚੀਜ਼ ਲਾਈਵ ਦਿਖਾਉਣਾ ਕਿ ਇਹਨਾਂ ਨੂੰ ਆਲਰੇਡੀ ਅਸੀਂ ਇਹਨਾਂ ਦਾ ਮਾਈਂਡ ਪ੍ਰੋਗਰਾਮ ਕੀਤਾ ਹੋਇਆ ਅਤੇ ਇਹਨਾਂ ਦੇ ਮਾਈਂਡ ਪ੍ਰੋਗਰਾਮਿੰਗ ਦੇ ਨਾਲ ਅਸੀਂ ਇਹਨਾਂ ਤੋਂ ਕੀ ਨਹੀਂ ਕਰਾ ਸਕਦੇ ਉਹ ਦੇਖਦੇ ਹਾਂ ਅਸੀਂ। ਚਲਿਏ, ਕਲੋਜ਼ਰ ਆਈਜ਼,
मेक योर होल बॉडी स्टील रॉड, मेक योर होल बॉडी स्टील रॉड फ्रॉम योर हेड टू योर टोज, मेक योर होल बॉडी स्टील रॉड। हुण ध्यान नाल देखना कि किसी ह्यूमन वास्ते इस स्टेज च आना आसान है, और मैं इनवाइट करना चाहूंगा तुहाडे स्टाफ चो कोई फीमेल आन। गुरलीन, गुरलीन जी आप अगे दी आओ तुसी, और एक बारी इन्हां दे उपर बैठो। हाँ जी जी, 5-10 सेकेंड वास्ते तुसी बैठ सकते हो। तुसी अपना पूरा वजन पाया होया है? पाया होया है? गुड, थैंक यू मैम। पॉसिबल नहीं है, फिजिबल नहीं है। फिजिबल जनरली फिजिबल नहीं है। वो भी जड़ी चेयर्स हैं जी, इना ते कोई सपोर्ट नहीं है, सपोर्ट नहीं है, सो फिजिबिलिटी वैसी कट हो जाती है, कट हो जाती है। नॉर्मली किसी ह्यूमन बीइंग वास्ते इस स्टेज भी आना आसान है, और एथलेटिक दी स्टूडेंट नहीं है, शी इज अ कॉमर्स स्टूडेंट, नहीं पॉसिबल नहीं है। नो, हुन जद असि इहदी माइंड दी प्रोग्रामिंग तोड़ांगे, देखो तुसी अगर इत्थे चेक आके करो, इधर आके चेक करो, आ देखो आ पूरी दी पूरी रॉड बन चुकी है। हुण एक ही एक माइंड दी प्रोग्रामिंग है, ठीक है, और जिद्दा ही मैं प्रोग्रामिंग तोड़ांगा तुसी देखना ना जिहड़ा बॉडी है वह लचीली हो जाएगी। सिदक, मेक योर होल बॉडी रिलैक्स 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 रिलैक्स, गुड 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 गुड, गेट अप गेट अप गेट अप गेट अप गेट अप, थैंक यू सिदक सर, बैठे। हुण ध्यान नाल देखना, हुण मैं इन्हां दी प्रोग्रामिंग कीती है, मैं जद भी इन्हां दा हाथ दा चुकदा ना रॉड बन जांदा है, मुट्ठी नहीं हैगी, देखो मुट्ठी नहीं है, बट इट इज़ अ स्टील रॉड, तुसी चैक करो गुरलीन जी एक बार चैक करो, इट इज़ अ स्टील रॉड। इहनूं बोलदे आ ट्रिगरिंग, जो कि कॉन्शियसली असी इन्हां दे माइंड दी कीती है, ठीक है। इस दुनिया दे अंदर हर बंदा हिपनोटाइज्ड है, तुसी मैं सब लोग हिपनोटाइज है, रिलैक्स सिदक रिलैक्स, हर बंदा हिपनोटाइज्ड है। किद्दां? वड्डी वड्डी कंपनियां सानूं हिपनोटाइज करदियां, असी मैगी दी ऐड देखदे सानूं क्रेविंग होना स्टार्ट हो जाता है, असी कोक दी ऐड देखदे सानूं वो बबल्स देखदे सारी सानूं प्यास लगनी स्टार्ट हो जाती है, असी सारे दे सारे हिपनोटाइज्ड हाँ, असी ट्रिगर्ड हाँ। कुछ लोग पॉजिटिव चीज़ों तो ट्रिगर है, कुछ लोग नैगेटिव चीज़ों तो ट्रिगर है, जिवें कुछ लोग कहते हैं कि मैं तो जब तक राती ड्रिंक नहीं करांगा ना मैं सो नहीं सकता, तुसी कई लोगों नूं जानते होगे, असी ट्रिगर है, ड्रिंक करना उहदे वास्ते ट्रिगर है। कुछ लोग कहते हैं जब तक मैं स्मोकिंग नहीं करूँगा मैं स्ट्रेस फ्री नहीं हो सकता, ट्रिगर है। कुछ लोग कहते हैं यार जब तक मैं, अजकल मैक्सिमम लोगों की प्रॉब्लम, जब तक मोबाइल फोन ना हो असी फ्रैश नहीं हो सकते वॉशरूम च, ट्रिगर है। असी रोटी नहीं खा सकते, ट्रिगर है। तो इनू बोलते हैं ट्रिगरिंग। और वो बाबे लोग भी की करते हैं, ऑलरेडी उन्होंने को जान वाले जो उन्होंने डिवोटिज होंगे श्रद्धालु होंगे उन्होंने पूरा विश्वास होंगे, तो वो बाबे जो कही जाते हैं उन्होंने फॉलो करी जाते हैं, इस करके वो चीज़ा नैगेटिव हो जाती है। ठीक है, एक होर गल मैं पूछनी सी, क्योंकि ये थोड़े अपनी ही टीम तो है जी, दूजी गल तुसी कितना टाइम लग गया इन्हों का पूरा माइंड वो करने के लिए? तुम देखो देखो जनरली की होंगे इट डिपेंड्स, इन्होंने वास्ते तो मैं 15 डेज लग गए थे क्योंकि इन्होंने सब तो पहले इन्हों का ही माइंड ट्रेन किया, उस तो बाद मैं हज़ारा लोगों का माइंड ट्रेन कर चुका, कई गवर्नमेंट ऑफिशियल्स, कई फिल्म स्टार्स, कई स्पोर्ट्स परसन मेरे क्लाइंट ने जिन्हों की मैं मेंटल कोचिंग करदा, तो अज की डेट से तो 5 मिनट भी हो जाता जी, 10 मिनट भी हो जाता, मैं इतने बैठ के किसी की भी प्रोग्रामिंग कर सकता जी, अगर सामने वाला कराना चाहे तो। अच्छा, की चाहिए होंगे, क्योंकि समटाइम्स जिमें असं गल भी कर रहे कि हमेशा नहीं होंगे कि कोई भी हिपनोटाइज ईजली हो जी, जी जी, कई बार कहते नहीं अखा च देखना नहीं, बस अखा वाला कोई कॉन्सैप्ट नहीं है जी हिपनोटिज्म, आ सिर्फ मिथ फैले हुए हैं, ऐसा कोई भी कॉन्सैप्ट नहीं है। हिपनोटाइज तो किदा भी हो सकते हो, हिपनोटिज्म पहली गल तो है कि यह कोई दैवीय शक्ति नहीं है, यह एक स्किल है, एक साइंस का पार्ट है, मैनू साइंस पता है कि मैं किसी को किदा हिपनोटाइज कर सकता, तो मैं कुछ लोगों को बहुत जल्दी हो जाता है, कुछ लोग तो सिर्फ देखते देखते ही हिपनोटाइज हो जाते हैं, कुछ कमांड फॉलो करते हो जाते हैं, एक पर्टिकुलर पैटर्न है जिद असं हिपनोटाइज कर पाने। पहला पॉइंट है कि हिपनोटाइज करना क्यों है, ये सब तो इंपॉर्टेंट है। हिपनोटाइजम में जिदा तुम दसा कि साढ़े 3 माइंड है, कॉन्शियस माइंड, सबकॉन्शियस माइंड, अनकॉन्शियस माइंड, ठीक है। साडे लिए सब तो इंपॉर्टेंट होंगे सबकॉन्शियस माइंड, जिद जिंदगी चलती है, साडे सारे बिलीव, साडे फीयर, साडी मैमरीज, साडे पास्ट दियां जिन्नियां चीज़ां ने साडे सबकॉन्शियस पईआं ने। हुण मैं सिदक नाल की करदा, मैं सिदक दा जिद्दां ही हाथ चुकदा ना इहनां दा कॉन्शियस माइंड बाईपास हो जांदा है। नॉर्मल इंसान कॉन्शियस तो चीज़ा सब कॉन्शियस च लैके जाता है, इन्हें तो मैं कॉन्शियस माइंड बाईपास किया हो। इससे तुम ये भी कर सकते हो लाइक यह तो फिजिकल चीज़ा ने लाइक कुछ इन्हों का कुछ कहना चाहते या कुछ अपना जो तुम कुछ पूछोगे तो शील रिवर्ट यू द सेम वे लाइक सच ही बोलन के ऐसा भी कुछ होंगे जी। तुम नारकोटिक्स की गल कर रहे हो, पॉसिबल है, ओके तुम अपनी पूरी बॉडी एनेस्थीसिया रिलीज करा सकते हो,
मैं इन्हों कित भी अगर कट देंगा इन्हों कोई भी पेन फील नहीं होएगा। रीसेंटली असी डिफरेंट चैनल पर किया देखो इन्हों नील पाया है ठीक है बट इन्हों कोई भी पेन नहीं फील होएगा। मैं करन नू चाहवां मैं इत्थे भी कर सकदा शी नॉट फील एनी काइंड ऑफ पेन। सानू चाहिदा नहीं इन्हों होर पेन नहीं नहीं मैं होर देना भी नहीं चाहता। अच्छा जी जी तो मतलब इट इज पॉसिबल जो नार्कोटेक्स इज द सेम थिंग दिस इज पॉसिबल दिस इज नार्कोटेक्स। अच्छा ही सी चैनल दिस इज पॉसिबल जो आजकल असि देखते हैं एक्चुअल च जड़ा जब किसी भी क्रिमिनल दा कोई माइंड कुछ बुलवाना होवे ते नार्कोटेक्स पॉसिबल है जी पॉसिबल है। अगर तुसी कुछ ऐसा है जो ओदे सबकॉन्शियस माइंड च चीजां ने और वो बुलाना चाहता है ਅਸੀਂ ਉਹਦੇ ਕੋਲ ਬੁਲਵਾਉਣਾ ਚਾਹੁੰਦੇ ਤਾਂ ਬੋਲ ਸਕਦਾ ਹੈ। ਐਂਡ ਸਮ ਟਾਈਮ ਅਬਾਊਟ ਯੋਰ ਪਾਸਟ ਲਾਈਫ ਆਈ ਥਿੰਕ ਤੁਹਾਨੂੰ ਯਾਦ ਹੋਏਗਾ ਇੱਕ ਸ਼ੋਅ ਆਉਂਦਾ ਸੀਗਾ ਟੀਵੀ 'ਚ ਜਿਸ 'ਚ ਪਾਸਟ ਲਾਈਫ ਪੁੱਛਦੇ ਸੀਗੇ ਹੈ। ਅਸੀਂ ਉਸ ਬਾਰੇ ਡਿਸਕਸ ਨਾ ਕਰੀਏ ਤਾਂ ਜ਼ਿਆਦਾ ਬੈਟਰ ਰਹੇਗਾ। ਅਸੀਂ ਅੱਜ ਜੋ ਡਿਸਕਸ ਕਰ ਰਹੇ ਹਾਂ ਉਹ ਸਬਕੌਂਸ਼ੀਅਸ ਦੀ ਰੀਪ੍ਰੋਗਰਾਮਿੰਗ ਡਿਸਕਸ ਕਰ ਰਹੇ ਹਾਂ। ਔਰ ਪੂਜਾ ਮੈਂ ਮਤਲਬ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਜਿਵੇਂ ਸਪੋਜ਼ ਕਿਸੇ ਨੂੰ ਕੋਈ ਪਾਸਟ ਦੀ ਮੈਮਰੀ ਹੈ ਜੋ ਪਰੇਸ਼ਾਨ ਕਰਦੀ ਹੈ ਜਿਹਦੇ ਵਜ੍ਹਾ ਤੋਂ ਅਸੀਂ ਓਵਰ ਥਿੰਕਿੰਗ ਕ੍ਰੀਏਟ ਕਰਦੇ ਹਾਂ ਤੁਸੀਂ ਕਿਸੇ ਵੀ ਮੈਮਰੀ ਨੂੰ ਡਿਲੀਟ ਕਰ ਸਕਦੇ ਹੋ। ਤੁਸੀਂ ਆਪਣੀ ਬਾਡੀ ਦੇ ਕਿਸੇ ਵੀ ਪਾਰਟ ਨੂੰ ਹੀਲ ਕਰ ਸਕਦੇ ਹੋ ਵਿਦਆਊਟ ਮੈਡੀਸਿਨ। ਓਕੇ ਸਾਡਾ ਮਾਈਂਡ ਬਹੁਤ ਪਾਵਰਫੁਲ ਹੈ। 9 trillion ਸਾਡੇ ਸੈਲਸ ਨੇ ਬਾਡੀ ਦੇ ਅੰਦਰ 4 billion ਪਲੱਸ ਸਾਡੇ ਕੋਲ ਨਿਊਰੋਨਸ ਨੇ ਠੀਕ ਹੈ ਨਾ ਔਰ ਜੋ ਇੱਕ ਇੱਕ ਥੋਟ ਅਸੀਂ ਦਿੰਦੇ ਹਾਂ ਨਾ ਇੱਕ ਇੱਕ ਥੋਟ ਉਹਦੇ 'ਤੇ ਕੰਮ ਕਰਦਾ। ਇਹ ਸਭ ਚੀਜ਼ਾਂ ਤਾਂ ਅਸੀਂ ਜਾਣਦੇ ਹਾਂ ਲੇਕਿਨ ਅਸੀਂ ਮੰਨਦੇ ਨਹੀਂ ਹੈ। ਮੰਨਣਾ ਸਭ ਤੋਂ ਵੱਡੀ ਚੀਜ਼ ਹੈ ਨਾ ਸਭ ਕੁਛ ਤੁਹਾਡੇ ਅੰਦਰ ਹੈ। ਮੇਰਾ ਮੀਡੀਆ 'ਚ ਆਉਣਾ ਇਨ ਚੈਨਲਸ 'ਤੇ ਆਉਣ ਦਾ ਸਭ ਤੋਂ ਵੱਡਾ ਮੋਟਿਵ ਇਹ ਹੈ ਕਿ ਤੁਹਾਡੇ ਨਾ ਅੰਦਰ ਬੜੀ ਸ਼ਕਤੀਆਂ ਨੇ। ਮੈਂ ਸਬਕੌਂਸ਼ੀਅਸ ਦੀ ਗੱਲ ਕਰ ਰਿਹਾ, ਮੈਂ ਮੈਨੀਫੈਸਟੇਸ਼ਨ ਦੀ ਗੱਲ ਕਰ ਰਿਹਾ, ਤੁਸੀਂ ਲਾਅ ਆਫ ਅਟਰੈਕਸ਼ਨ ਬਾਰੇ ਸੁਣਿਆ ਹੋਏਗਾ, ਤੁਸੀਂ ਟੈਲੀਪੈਥੀ ਬਾਰੇ ਸੁਣਿਆ ਹੋਏਗਾ ਕਿ ਤੁਸੀਂ ਕਿਸੇ ਬੰਦੇ ਨੂੰ ਯਾਦ ਕਰ ਰਹੇ ਹੋ ਸਡਨਲੀ ਉਹਦਾ ਹੀ ਫੋਨ ਆ ਜਾਂਦਾ ਹੈ। ਕਿਸੇ ਨੂੰ ਫੋਨ ਚੁੱਕਣ ਵਾਸਤੇ ਫੋਨ ਕਰਨ ਲੱਗਦੇ ਹੋ ਉਹ ਕਹਿੰਦਾ ਯਾਰ ਆਪਕੋ ਹੀ ਫੋਨ ਕਰਨੇ ਲਗਾ ਥਾ, ਜਾਂ ਤੁਸੀਂ ਸ਼ਹਿਰ 'ਚ ਨਿਕਲਦੇ ਹੋ ਕਿਸੇ ਬੰਦੇ ਬਾਰੇ ਯਾਦ ਕਰ ਰਹੇ ਹੁੰਦੇ ਹੋ ਰਸਤੇ 'ਚ ਮਿਲ ਜਾਂਦਾ ਹੈ, ਤੁਸੀਂ ਸ਼ਹਿਰ ਤੋਂ ਬਾਹਰ ਹੁੰਦੇ ਹੋ। ਡੇਜ਼ਾ ਹੋ ਵੀ ਡਿਫਰੈਂਟ ਕਾਇੰਡ ਆਫ ਸਟੇਜ ਹੈ ਮਾਇੰਡ ਦੀ। ਅਤੇ ਬੇਸਿਕਲੀ ਆਹ ਕੀ ਹੈ, ਜਿਵੇਂ ਸਪੋਜ਼ ਕਈ ਵਾਰੀ ਤੁਸੀਂ ਆਪਣੇ ਸ਼ਹਿਰ ਤੋਂ ਬਾਹਰ ਹੋ ਔਰ ਤੁਹਾਡੀ ਤਬੀਅਤ ਖਰਾਬ ਹੈ ਔਰ ਤੁਹਾਡੀ ਮੰਮੀ ਤਾਂ ਕਾਲ ਆਉਂਦਾ ਤੁਹਾਨੂੰ ਔਰ ਤੁਹਾਨੂੰ ਕਹਿੰਦੀ ਹੈ ਉਹ ਤੂੰ ਬਿਮਾਰ ਹੈ ਨਾ ਤੁਸੀਂ, ਔਰ ਤੁਸੀਂ ਕਹਿੰਦੇ ਯਾਰ ਤੁਹਾਨੂੰ ਕਿੱਦਾਂ ਪਤਾ, ਤੁਹਾਡੇ ਨਾਲ ਡੈਫੀਨੇਟਲੀ ਕਦੇ ਨਾ ਕਦੇ ਗੁਰਲੀਨ ਜੀ ਹੋਇਆ ਹੋਏਗਾ। ਦਿਸ ਇਜ਼ ਨੋਟ ਦਾ ਕੋਇੰਸੀਡੈਂਸ, ਦਿਸ ਇਜ਼ ਟੈਲੀਪੈਥੀ। ਓਕੇ ਦਿਸ ਇਜ਼ ਟੈਲੀਪੈਥੀ, ਦਿਸ ਇਜ਼ ਦਾ ਸਾਇੰਸ ਆਫ ਵਾਈਬ੍ਰੇਸ਼ਨ ਐਂਡ ਫ੍ਰੀਕੁਐਂਸੀ। ਐਕਚੁਅਲ 'ਚ ਤੁਹਾਡੇ ਅੰਦਰ ਤਾਕਤ ਹੈ, ਤੁਸੀਂ ਖੁਦ ਨੂੰ ਵੀ ਹੀਲ ਕਰ ਸਕਦੇ ਹੋ, ਤੁਸੀਂ ਆਪਣੇ ਰਿਲੇਟਿਵਸ ਨੂੰ ਵੀ ਹੀਲ ਕਰ ਸਕਦੇ ਹੋ, ਤੁਸੀਂ ਆਪਣੇ ਅੰਦਰ ਦੀ ਤਾਕਤ ਨੂੰ ਪਛਾਣੋ ਰੈਦਰ ਦੈਨ ਕਿ ਕੁਛ ਪਖੰਡੀਆਂ ਦੇ ਕੋਲ ਜਾ ਕੇ ਆਪਣਾ ਸ਼ੋਸ਼ਣ ਕਰਾਓ। ਅਸੀਂ ਉੱਥੇ ਜਾ ਕੇ ਪੈਸਾ ਵੀ ਦਿੰਦੇ ਹਾਂ, ਸਾਡੇ ਨਾਲ ਗਲਤ ਚੀਜ਼ਾਂ ਵੀ ਹੁੰਦੀਆਂ। ਤੁਸੀਂ ਕਈ ਜਗ੍ਹਾ ਸੁਣਿਆ ਹੋਏਗਾ ਕਿ ਬਹੁਤ ਸਾਰੇ ਲੋਕ ਰੇਪ ਵੀ ਕਰਦੇ ਹੈ, ਕਿਉਂ ਕਰਦੇ ਹੈ, ਕਿਉਂਕਿ ਅਸੀਂ ਉਹਨਾਂ ਦੇ ਡਿਵੋਟੀਜ਼ ਬਣ ਜਾਂਦੇ ਹਾਂ ਜਾ ਕੇ। ਮੈਂ ਸਿਰਫ ਲੋਕਾਂ ਨੂੰ ਇਹ ਗਾਈਡ ਕਰਨਾ ਚਾਹੁੰਦਾ ਕਿ ਤੁਹਾਡਾ ਸਬਕੌਂਸ਼ੀਅਸ ਮਾਈਂਡ ਬਹੁਤ ਹੀ ਸਟਰੋਂਗ ਹੈ, ਬਹੁਤ ਹੀ ਪਾਵਰਫੁਲ ਹੈ। ਅਗਰ ਤੁਸੀਂ ਆਪਣੇ ਮਾਈਂਡ ਨੂੰ ਟ੍ਰੇਨ ਕਰੋ ਸੋ ਯੂ ਕੈਨ ਹੀਲ ਯੋਰ ਲਾਈਫ, ਯੂ ਕੈਨ ਹੀਲ ਯੋਰ ਬਾਡੀ, ਯੂ ਕੈਨ ਹੀਲ ਦਾ ਸੋਸਾਇਟੀ ਐਜ਼ ਵੈਲ। ਤਾਂ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ, ਠੀਕ ਹੈ, ਅਤੇ ਬਚੋ ਉਹ ਸਭ ਚੀਜ਼ਾਂ ਤੋਂ ਔਰ ਆਪਣੇ ਮਨ ਦੀ ਸ਼ਕਤੀ ਨੂੰ ਪਹਿਚਾਣੋ। ਠੀਕ ਹੈ, ਇਹਨਾਂ ਦੀ ਸ਼ਕਤੀ ਤਾਂ ਦੇਖ ਲਈ, ਹੁਣ ਸਾਡੇ ਇੱਥੋਂ ਕਿਸੇ ਦੀ ਸ਼ਕਤੀ ਦਿਖਾ ਦਿਓ। ਪੂਜਾ ਜੀ ਤੁਹਾਡੇ ਨਾਲ ਹੀ ਕਰ ਦਿੰਦੇ ਹਾਂ, ਠੀਕ ਹੈ। ਤੋ ਮੈਂ ਇੱਕ ਵਾਰੀ ਕੈਮਰਾਮੈਨ ਜੀ ਨੂੰ ਇੱਕ ਵਾਰੀ ਰਿਕੁਐਸਟ ਕਰਨਾ ਚਾਹਾਂਗਾ ਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪ੍ਰੋਗਰਾਮਿੰਗ ਦਾ ਤਰੀਕਾ ਕਿਸੇ ਗਲਤ ਹੱਥ 'ਚ ਪਹੁੰਚੇ ਔਰ ਕੋਈ ਇਹਦਾ ਨਜਾਇਜ਼ ਫਾਇਦਾ ਉਠਾਏ। ਇਸ ਕਰਕੇ ਚਾਹਾਂਗਾ ਕਿ ਅਸੀਂ ਥੋੜ੍ਹੀ ਦੇਰ ਵਾਸਤੇ ਕੈਮਰਾ ਅਗਰ ਆਫ ਕਰ ਦਈਏ ਔਰ ਅਸੀਂ ਮੈਮ ਦੀ ਪ੍ਰੋਗਰਾਮਿੰਗ ਕਰ ਦਈਏ। ਪ੍ਰੋਗਰਾਮਿੰਗ ਕਰਨ ਤੋਂ ਬਾਅਦ ਅਸੀਂ ਕੈਮਰਾ ਦੁਬਾਰਾ ਔਨ ਕਰ ਲਵਾਂਗੇ। ਹੁਣ ਅਸੀਂ ਮੈਮ ਦੀ ਪ੍ਰੋਗਰਾਮਿੰਗ ਆਲਰੇਡੀ ਕਰ ਚੁੱਕੇ ਹਾਂ, ਜਿਵੇਂ ਕਿ ਅਸੀਂ ਸਿੱਦਕ ਦੀ ਪ੍ਰੋਗਰਾਮਿੰਗ ਕੀਤੀ ਹੈ। ਅਸੀਂ ਸਿੱਦਕ ਨੂੰ ਜਦ ਵੀ ਸਿਰ 'ਤੇ ਹੱਥ ਲਗਾਉਂਦੇ, ਤੁਸੀਂ ਦੇਖਿਆ ਹੋਏਗਾ ਇੱਦਾਂ ਕਈ ਸ਼ੋਅ 'ਚ ਦਿਖਾਇਆ ਜਾਂਦਾ ਕਿ ਸਿਰ 'ਤੇ ਹੱਥ ਲਗਾਉਂਦੇ ਨੇ ਔਰ ਬੰਦਾ ਲੇਟ ਜਾਂਦਾ ਔਰ ਉਹ ਸਾਹਮਣੇ ਵਾਲਾ ਕਹਿੰਦਾ ਕਿ ਹਾਂ ਨਾ ਉਹ ਹੀਲ ਹੋ ਰਹੀ ਹੈ, ਆਤਮਾ ਨਿਕਲ ਰਹੀ ਹੈ, ਭੂਤ ਪ੍ਰੇਤ ਨਿਕਲ ਰਿਹਾ ਹੈ, ਇੱਦਾਂ ਕਰਕੇ ਸਾਹਮਣੇ ਵਾਲੇ ਨੂੰ ਸੁਆ ਦਿੱਤਾ ਜਾਂਦਾ 1 2 3 ਗੈਟ ਬੈਕ। ਸਿਮਿਲਰ ਪ੍ਰੋਗਰਾਮਿੰਗ ਅਸੀਂ ਹੁਣ ਆਪਣੇ ਐਂਕਰ ਸਾਹਿਬ ਨਾਲ ਕੀਤੀ ਹੈ। ਹੁਣ ਇਹ ਤਾਂ ਚਲੋ ਮੇਰੀ ਟੀਮ ਦਾ ਪਾਰਟ ਹੈ, ਮੈਂ ਇਹਨਾਂ ਨੂੰ ਲੈ ਕੇ ਆਇਆ ਤਾਂ ਸਭ ਨੂੰ ਲੱਗੇਗਾ ਕਿ ਸ਼ਾਇਦ ਅਸੀਂ ਐਕਟਿੰਗ ਕਰ ਰਹੇ ਹੋਈਏ ਕੁਛ ਹੈ। ਤੋ ਗੁਰਲੀਨ ਜੀ ਸਰ ਇੱਕ ਰਿਕੁਐਸਟ ਵੀ ਹੈ, ਬਿਕਾਜ਼ ਸ਼ੀ ਇਜ਼ ਐਨ ਇੰਪੋਰਟੈਂਟ ਪਾਰਟ ਆਫ ਆਰ ਆਰਗੇਨਾਈਜੇਸ਼ਨ, ਇਹ ਪ੍ਰੋਗਰਾਮਿੰਗ ਰੀਪ੍ਰੋਗਰਾਮਿੰਗ ਵੀ ਕਰ ਦਿਓ। ਹਾਂਜੀ ਡੈਫੀਨੇਟਲੀ ਅਸੀਂ ਰੀਪ੍ਰੋਗਰਾਮਿੰਗ ਹੀ ਕਰਦੇ ਹਾਂ, ਠੀਕ ਹੈ। ਹੁਣ ਜਿੱਦਾਂ ਹੀ ਮੈਂ ਮੈਮ ਦੇ ਸਿਰ ਨੂੰ ਹੱਥ ਆਪਣੇ ਸਿਰ ਨੂੰ ਹੱਥ ਲਗਾਉਂਗਾ, ਸ਼ੀਲ ਗੋ ਟੂ ਅ ਡੀਪ ਸਲੀਪ, 1 2 3 ਗੋ ਸਲੀਪ। ਨਾਓ ਸ਼ੀ ਇਜ਼ ਇਨ ਟੂ ਅ ਡੀਪ ਸਲੀਪ। ਹਾਲਾਂਕਿ ਅਸੀਂ ਇਹਨਾਂ ਦੇ ਮਾਈਂਡ ਦੀ ਪ੍ਰੋਗਰਾਮਿੰਗ ਕੀਤੀ ਹੈ। ਉਹ ਬਾਬੇ ਵੀ ਇੱਦਾਂ ਹੀ ਕਰਦੇ ਆ, 4-5 ਲੋਕਾਂ ਦੀ ਪ੍ਰੋਗਰਾਮਿੰਗ ਕਰ ਦਿੰਦੇ ਆ ਔਰ 50-60 ਲੋਕਾਂ ਨੂੰ ਦਿਖਾ ਦਿੰਦੇ ਆ ਕਿ ਉਹਨਾਂ ਨੇ ਕਿੱਦਾਂ ਕੀਤਾ ਹੈ। ਉਹ ਦੇਖਣ ਵਾਲੇ ਆਟੋਮੈਟਿਕਲੀ ਹਿਪਨੋਟਾਈਜ਼ ਹੋ ਜਾਂਦੇ ਆ। ਇਹੀ ਵਜ੍ਹਾ ਹੈ ਕਿ ਕੋਈ ਇੱਕ ਮਫਲਰ ਨੂੰ ਹੱਥ ਲਗਾਉਂਦਾ ਔਰ ਉਹ ਨੱਚਣਾ ਸ਼ੁਰੂ ਕਰਦਾ, ਦੂਸਰਾ ਆਉਂਦਾ ਉਹ ਵੀ ਮਫਲਰ ਨੂੰ ਹੱਥ ਲਾਉਂਦਾ ਤਾਂ ਨੱਚਣਾ ਸ਼ੁਰੂ ਕਰ ਦਿੰਦਾ। ਦਿਸ ਇਜ਼ ਐਬਸੋਲੂਟਲੀ ਸਾਇੰਸ। ਹੁਣ ਇਹਨਾਂ ਨੂੰ ਵਾਪਸ ਲੈ ਕੇ ਆਈ, ਆ ਦੇਖਿਓ, ਆ ਦੇਖੋ। ਓਕੇ ਸੋ ਪੂਜਾ ਜੀ 1 2 3 ਗੈਟ ਬੈਕ। ਪੂਜਾ ਜੀ ਕੁਛ ਕਹਿਣਾ ਚਾਹੋਗੇ ਤੁਸੀਂ? 4 ਦਿਨ ਸੇ ਸੋ ਰਹੇ ਹੋ ਆਪ? ਨਹੀਂ, ਹੁਣੇ ਸੋਈ ਸੀ। ਕਿੰਨੀ ਦੇਰ ਪਹਿਲੇ?
ਮੈਨੂੰ ਪਤਾ ਵੀ ਨਹੀਂ ਲੱਗਿਆ ਕਿ ਮੈਂ ਸੋਈ ਸੀ ਸੌਰੀ ਟੂ ਸੇ ਬਟ ਯਾਂਬਰ ਪਰ ਮੈਨੂੰ ਇੱਦਾਂ ਲੱਗਿਆ ਕਿ ਮੇਰਾ ਸਿਰ ਭਾਰੀ ਭਾਰੀ ਹੋ ਰਿਹਾ ਹੈ ਹਾਂ ਤੁਸੀਂ ਡੀਪ ਸਲੀਪ 'ਚ ਚਲੇ ਗਏ ਸੀ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਏਗੀ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਏਗੀ ਕਿ ਅੱਜ ਕੱਲ੍ਹ ਕੁਛ ਲੋਕਾਂ ਕੋਲ ਇਹ ਸਾਇੰਸ ਹੈ ਔਰ ਲੋਕ ਇਹਦਾ ਗਲਤ ਫਾਇਦਾ ਵੀ ਉਠਾਉਂਦੇ ਆ ਤੁਸੀਂ ਦੇਖਿਆ ਹੋਏਗਾ ਕੁਛ ਲੇਡੀਜ਼ ਕੋਲੋਂ ਉਹਨਾਂ ਦੇ ਜੇਵਰ ਉਤਾਰ ਲਏ ਜਾਂਦੇ ਨੇ ਔਰ ਉਹਨਾਂ ਨੂੰ ਪਤਾ ਤੱਕ ਨਹੀਂ ਲੱਗਦਾ ਜੀ ਠੀਕ ਹੈ ਤੁਹਾਨੂੰ ਇੱਕ ਚੀਜ਼ ਦਿਖਾਈਏ 1 2 3 ਗੋ ਸਲੀਪ ਅਸੀਂ ਤੁਹਾਨੂੰ ਲਾਈਵ ਕਰਕੇ ਦਿਖਾ ਰਹੇ ਹਾਂ ਪੂਜਾ ਜੀ ਨਾਓ ਯੂ ਵਿਲ ਗੈਟ ਅਪ ਟ੍ਰਾਂਸ ਮੇਂ ਰਹੇਗੇ ਆਪ ਔਰ ਆਪ ਮੁਝੇ ਆਪ ਆਪਣੇ ਮੋਬਾਈਲ ਆਪਣੀ ਘੜੀ ਇਹ ਉਤਾਰ ਕੇ ਦੇਂਗੇ ਓਪਨ ਯੋਰ ਆਈਸ ਓਪਨ ਯੋਰ ਆਈਸ ਓਕੇ ਮੁਝੇ ਆਪਣੀ ਰਿੰਗਸ ਦੀਜੀਏ ਵਾਚ ਵੀ ਦੇ ਦਿਓ One, two, three, get back. कैसे हैं पूजा जी? I'm good. तुसी ठीक हो? Yeah, I'm good. टाइम क्यों है? हम टाइम? Here's my watch. हैं जी? Watch. मैनू की पता मैं तो थोड़े कोल पूछ रहा हूँ टाइम क्यों है? तो मेरे वॉच सीगी. हाँ जी? मेरे आज मेरी वॉच सी. आपने कल दी थी मेरे को. कल? आज ही दी थी. आज दी थी वॉच. नहीं मेरे हाथ में थी. आलो. ਤੁਹਾਨੂੰ ਪਤਾ ਹੈ ਇਹ ਰਿੰਗਸ ਔਰ ਇਹ ਵਾਚ ਤੁਸੀਂ ਮੈਨੂੰ ਖੁਦ ਉਤਾਰ ਕੇ ਦਿੱਤੀ ਹੈ ਕੈਮਰਾ ਤੇ ਰਿਕਾਰਡਡ ਹੈ ਗੁਰਲੀਨ ਮੈਮ ਤੁਸੀਂ ਦੱਸੋ ਆਈ ਡੋਨਟ ਨੋ ਕੀ ਕਮ ਆਨ ਮੈਂ ਇੰਟਰਵਿਊ ਪੁੱਲ ਕੀ ਅੱਛਾ ਆਈ ਹੈਵ ਅ ਕੁਐਸਚਨ ਬਿਕਾਜ਼ ਮੈਂ ਤੁਹਾਡੀ ਪ੍ਰੋਗਰਾਮਿੰਗ ਇਹਨਾਂ ਤੇ ਵੀ ਦੇਖੀ ਹੈ ਇਹਨਾਂ ਤੇ ਥੋੜਾ ਚਿਰ ਤੁਸੀਂ ਮੇਰੇ ਤੇ ਵੀ ਪ੍ਰੋਗਰਾਮਿੰਗ ਕੀਤੀ ਹੈ ਜੀ ਜੇ ਕੋਈ ਇਹ ਜਿਹਾ ਇਨਸਾਨ ਹੋਏ ਜੋ ਮੈਂਟਲੀ ਬਹੁਤ ਜ਼ਿਆਦਾ ਸੋਚ ਕੇ ਬੈਠਾ ਹੋਏ ਵੀ ਮੈਂ ਨਹੀਂ ਹੋਣ ਦੇਣਾ ਹੈ ਉਹਨਾਂ ਨੂੰ ਨਹੀਂ ਕੀਤਾ ਜਾ ਸਕਦਾ ਉਹਨਾਂ ਨਾਲ ਪ੍ਰੋਗਰਾਮਿੰਗ ਪੋਸੀਬਲ ਨਹੀਂ ਪੋਸੀਬਲ ਨਹੀਂ ਹੈ ਕਿਉਂਕਿ ਮੈਮ ਡਾਕਟਰ ਕੋਲ ਕੌਣ ਜਾਂਦਾ ਹੈ ਜਿਹਨੇ ਦਵਾਈ ਲੈਣੀ ਹੁੰਦੀ ਹੈ ਵਕੀਲ ਕੋਲ ਕੌਣ ਜਾਂਦਾ ਜਿਹਨੇ ਕੰਸਲਟੇਸ਼ਨ ਲੈਣੀ ਹੁੰਦੀ ਹੈ ਤੇ ਪ੍ਰੋਗਰਾਮਿੰਗ ਵੀ ਉਹੀ ਬੰਦੇ ਦੀ ਹੋ ਸਕਦੀ ਹੈ ਜਿਹੜਾ ਕਰਾਉਣਾ ਚਾਹੇ ਜਿਹੜਾ ਪੂਰੀ ਤਰੀਕੇ ਨਾਲ ਸਰੈਂਡਰ ਕਰਦੇ ਸਰੈਂਡਰ ਕਰਦੇ ਕਿਉਂਕਿ ਡਾਕਟਰ ਕੋਲ ਬੰਦਾ ਤਾਂ ਹੀ ਜਾਂਦਾ ਨਾ ਜਦ ਉਹਨੂੰ ਕੋਈ ਪਰਸਨਲ ਪ੍ਰੋਬਲਮ ਹੁੰਦੀ ਹੈ ਜੋ ਉਹ ਬਾਹਰ ਸ਼ੇਅਰ ਨਹੀਂ ਕਰ ਸਕਦਾ ਤੇ ਉਹ ਡਾਕਟਰ ਨਾਲ ਔਰ ਕੰਸਲਟੈਂਟ ਨਾਲ ਸ਼ੇਅਰ ਕਰਦਾ ਸਿਮਿਲਰਲੀ ਪ੍ਰੋਗਰਾਮਿੰਗ ਸਿਰਫ ਤਦੀ ਹੋ ਸਕਦੀ ਹੈ ਅਗਰ ਤੁਸੀਂ ਕਰਾਉਣਾ ਚਾਹੁੰਦੇ ਹੋ ਤੇ ਸੋ ਹਾਊ ਇਜ਼ ਇਟ ਕਿਊਰਿੰਗ ਡਿਜ਼ੀਜ਼ਸ ਆਲਸੋ ਲਾਈਕ ਯੂ ਸੈਡ ਮੈਮ ਅਗਰ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਬ੍ਰੇਨ ਦੇ ਅੰਦਰ ਨਾ ਨਿਊਰੋਨਸ ਹੁੰਦੇ ਆ ਔਰ ਅਲੱਗ ਅਲੱਗ ਸਾਇੰਸ ਅਲੱਗ ਅਲੱਗ ਬੋਲਦੀ ਹੈ ਕੋਈ ਬੋਲਦਾ 4 ਬਿਲੀਅਨ ਨਿਊਰੋਨਸ ਹੈ ਕੋਈ ਬੋਲਦਾ 50 ਬਿਲੀਅਨ ਨਿਊਰੋਨਸ ਹੈ ਔਰ ਇੱਕ ਇੱਕ ਨਿਊਰੋਨ ਦੀ ਪਾਵਰ ਨਾ P4 ਕੰਪਿਊਟਰ ਤੋਂ ਜ਼ਿਆਦਾ ਐਂਡ ਇਟ ਕੈਨ ਸਟੋਰ ਮੋਰ ਦੈਨ 90 GB ਡੇਟਾ ਠੀਕ ਹੈ ਸਾਡੇ ਨਿਊਰੋਨਸ ਸਾਡੀ ਬਾਡੀ ਦੇ ਅੰਦਰ ਜਿਹੜੀ ਮੈਕਸੀਮਮ ਡਿਸੀਜ਼ ਹੁੰਦੀਆਂ ਨੇ ਨਾ ਉਹ ਸਾਈਕੋਸੋਮੈਟਰੀ ਡਿਸੀਜ਼ ਹੁੰਦੀਆਂ ਜੋ ਤੁਹਾਡੇ ਬ੍ਰੇਨ ਨੇ ਕ੍ਰੀਏਟ ਕੀਤੀਆਂ ਹੁੰਦੀਆਂ ਅਨਨੋਇੰਗਲੀ ਤੇ ਜਦ ਕੋਈ ਚੀਜ਼ ਜਿਵੇਂ ਸਪੋਜ਼ ਅਸੀਂ ਕਈ ਵਾਰੀ ਪੜ੍ਹਨ ਵਾਸਤੇ ਬੈਠਦੇ ਹਾਂ ਸਾਨੂੰ ਨੀਂਦ ਨਹੀਂ ਆ ਰਹੀ ਹੁੰਦੀ ਅਸੀਂ ਵੈਸੇ ਕਰ ਰਹੇ ਹਾਂ ਔਰ ਬੜੀ ਨੀਂਦ ਆ ਰਹੀ ਹੈ ਔਰ ਕੁਛ ਦੇਰ ਬਾਅਦ ਨੀਂਦ ਆਣੀ ਸਟਾਰਟ ਹੋ ਜਾਂਦੀ ਹੈ ਜਾਂ ਅਸੀਂ ਕਈ ਵਾਰੀ 100 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਹੁੰਦਾ ਹੈ ਠੀਕ ਹੈ 90 ਕਿਲੋਮੀਟਰ ਤੱਕ ਅਸੀਂ ਪੂਰੇ ਚਾਰਜ ਰਹਿੰਦੇ ਹਾਂ ਅੱਖਾਂ ਵੀ ਇੱਕਦਮ ਚਾਰਜ ਰਹਿੰਦੀਆਂ ਸ਼ੋਲਡਰ ਵੀ ਪੂਰੇ ਅੱਪ ਰਹਿੰਦੇ ਆ ਜਿੱਦਾਂ ਲਾਸਟ ਦੇ 10 ਕਿਲੋਮੀਟਰ ਆਉਣੇ ਸਟਾਰਟ ਹੁੰਦੇ ਨਾ ਅਸੀਂ ਥੱਕਣਾ ਸਟਾਰਟ ਹੋ ਜਾਂਦੇ ਹਾਂ ਸੋ ਇਟਸ ਆਲ ਇਨ ਯੋਰ ਮਾਈਂਡ ਇਟ ਇਜ਼ ਆਲ ਇਨ ਯੋਰ ਮਾਈਂਡ ਸੋ ਇਟਸ ਆਲ ਸਾਇੰਸ ਇਟ ਇਜ਼ ਆਲ ਅਬਾਊਟ ਸਾਇੰਸ ਦਿਸ ਇਜ਼ ਦਾ ਨਿਊਰੋ ਸਾਇੰਸ ਦਿਸ ਇਜ਼ ਹਿਪਨੋਥੈਰੇਪੀ ਦਿਸ ਇਜ਼ ਟ੍ਰਾਂਸੈਸ਼ਨ ਦਿਸ ਇਜ਼ ਟ੍ਰਿਗਰਿੰਗ ਔਰ ਇਹਦੇ ਹੀ ਥਰੂ ਅਸੀਂ ਲੋਕਾਂ ਨੂੰ ਰੀਪ੍ਰੋਗਰਾਮ ਕਿੱਦਾਂ ਕਰਨਾ ਆਪਣਾ ਮਾਈਂਡ ਉਹ ਸਿਖਾਉਂਦੇ ਹਾਂ ਸੋ ਜੀ ਰੀਪ੍ਰੋਗਰਾਮਿੰਗ ਇੱਧਰ ਕਰੋ ਗੈਟ ਬੈਕ ਟੂ ਵਰਕ ਪੂਜਾ ਜੀ ਨਹੀਂ ਨਹੀਂ ਆਹ ਆਲਰੇਡੀ ਬੈਕ ਆ ਚੁੱਕੇ ਆਮ ਬੈਕ ਆਮ ਬੈਕ ਪੂਜਾ ਜੀ ਕਿੱਦਾਂ ਫੀਲ ਕਰ ਰਹੇ ਹੋ ਤੁਸੀਂ ਵੈਲ ਮੈਂ ਬਹੁਤ ਤੁਸੀਂ ਐਕਟਿੰਗ ਤਾਂ ਨਹੀਂ ਕਰ ਰਹੇ ਪਹਿਲੀ ਚੀਜ਼ ਤਾਂ ਤੁਸੀਂ ਐਕਟਿੰਗ ਤਾਂ ਨਹੀਂ ਕਰ ਰਹੇ ਅਸੀਂ ਐਕਟਿੰਗ ਫੀਲਡ 'ਚ ਨਹੀਂ ਹੈ ਨਹੀਂ ਮੈਂ ਕਿਉਂਕਿ ਅਸੀਂ ਦੇਖੋ ਮੀਡੀਆ ਤੇ ਅਸੀਂ ਕਈ ਲੋਕਾਂ ਨੂੰ ਰਿਪ੍ਰੈਜ਼ੈਂਟ ਕਰ ਰਹੇ ਹਾਂ ਅਗਰ ਮੈਂ ਆਪਣੇ ਸਬਜੈਕਟ ਤੇ ਨਾਲੇ ਕਰਦਾ ਤੇ ਸਭ ਨੂੰ ਲੱਗਦਾ ਕਿ ਸ਼ਾਇਦ ਇਹ ਐਕਟਿੰਗ ਹੈ ਜਾਂ ਕੁਝ ਹੈ ਜਿਵੇਂ ਤੁਸੀਂ ਕਿਹਾ ਸਰੈਂਡਰ ਤੇ ਆਈ ਮੈਂ ਟੋਟਲੀ ਸਰੈਂਡਰ ਕੀਤਾ ਸੀਗਾ ਬਿਕਾਜ਼ ਮੈਂ ਸੱਚੀ ਜਾਨਣਾ ਦੇਖਣਾ ਚਾਹੁੰਦੀ ਸੀ ਕਿ ਅਜਿਹਾ ਹੁੰਦਾ ਜਾਂ ਨਹੀਂ ਹੁੰਦਾ ਹੈ ਨਾ ਤੇ ਮਤਲਬ ਫੀਲ ਤਾਂ ਹੁਣ ਹੀ ਪਤਾ ਚੱਲਿਆ ਕਿ ਕੀ ਹੋਇਆ ਕੀ ਨਹੀਂ ਹੋਇਆ ਬਟ ਇਫ ਸਾਰੇ ਕਹਿ ਰਹੇ ਨੇ ਤੇ ਡੈਫੀਨੇਟਲੀ ਕੁਛ ਨਾ ਕੁਛ ਜ਼ਰੂਰ ਹੋਇਆ ਨਾ ਬਟ ਮੋਸਟ ਇੰਪੋਰਟੈਂਟ ਗੱਲ ਤੁਸੀਂ ਜਿਹੜੀ ਕਹੀ ਉਹ ਹੈ ਕਿ ਪਖੰਡ ਤੋਂ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਲੋਕੀ ਆਪਣੇ ਪੈਸੇ ਗਵਾ ਰਹੇ ਨੇ ਲੋਕੀ ਪਤਾ ਨਹੀਂ ਸੋਚਦੇ ਕਿਸਮਤ ਠੀਕ ਨਹੀਂ ਹੈ ਤਾਂ ਬਾਬੇ ਕੋਲ ਚਲ ਜਾਂਦੇ ਲੇਕਿਨ ਉਹ ਉੱਥੇ ਜ਼ਿਆਦਾ ਹੋਰ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ ਤੇ ਮੋਸਟ ਇੰਪੋਰਟੈਂਟ ਚੀਜ਼ ਤੁਸੀਂ ਦੱਸੀਏ ਕਿ ਇਟਸ ਆਲ ਅਬਾਊਟ ਸਬਕੌਂਸ਼ੀਅਸ ਮਾਈਂਡ ਤੁਸੀਂ ਜੋ ਸੋਚੋਗੇ ਉਹੀ ਹੋਏਗਾ ਉਹੀ ਹੋਏਗਾ ਮੈਮ ਜੀ ਇਹੀ ਹੈ ਇਹਦਾ ਜੀ ਮੈਮ ਲਾਸਟ ਤੇ ਹਰਮਨ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਤੁਸੀਂ ਜਿਹੜਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ ਵੀ ਪਸੰਦ ਆਏ ਕਿ ਜਿਹੜਾ ਇਹ ਸਾਰੀ ਚੀਜ਼ਾਂ ਹੈ ਉਸ ਵਿੱਚ ਸਾਰੇ ਅਜਿਹੇ ਇੱਕ ਜਿਹੇ ਨਹੀਂ ਹੁੰਦੇ ਲੇਕਿਨ ਬਹੁਤ ਘੱਟ ਲੋਕ ਹੁੰਦੇ ਜਿਹੜੇ ਕਿ ਸੱਚ ਵਿੱਚ ਤੁਹਾਨੂੰ ਹੀਲ ਕਰ ਸਕਦੇ ਹੈ ਤੋ ਇਟਸ ਆਲ ਅਬਾਊਟ ਸਾਇੰਸ ਐਂਡ
हिप्नोथेरेपी बहुत बहुत धन्यवाद हरमन जी, थैंक यू सो मच मैम। तो बिल्कुल उम्मीद करते हैं प्रोग्राम तुहानू पसंद आएगा। कैमरा परसन जग्गी दे नाल पूजा वर्मा, पंजाब टुडे।